Students, today's our topic is measure undertaken by government to remove poverty. ਕਿ government ਦੇ ਦੁਆਰਾ ਕਿਹੜੇ ਸਟੈਪ ਚੱਕੇ ਗਏ ਸੀਗੇ ਪਾਵਰਟੀ ਨੂੰ ਰਿਮੂਵ ਕਰਨ ਦੇ ਲਈ. ਇਸ ਤੋਂ ਆਪਾਂ ਪਹਿਲਾਂ ਆਪਾਂ ਪੜ੍ਹਿਆ ਸੀਗਾ ਕਿ ਪਾਵਰਟੀ ਦੇ ਕੋਜ਼ ਕੀ ਨੇ ਅਤੇ ਉਹਦੇ ਸੁਜੈਸ਼ਨਸ ਕੀ ਨੇ. ਆਪਾਂ ਇਹਨਾਂ ਚੀਜ਼ਾਂ ਬਾਰੇ ਸਟੱਡੀ ਕੀਤਾ ਸੀ ਅਤੇ ਗੌਰਮੈਂਟ ਨੇ ਕੀ ਸਟੈਪ ਅੰਡਰਟੇਕ ਕੀਤੇ ਨੇ ਟੂ ਰਿਮੂਵ ਪਾਵਰਟੀ, ਉਹ ਆਪਾਂ ਅੱਜ ਰੀਡ ਕਰਾਂਗੇ. ਦੇਖੋ, ਇਹਨਾਂ ਪੁਆਇੰਟਸ ਦੇ ਵਿੱਚ ਕੁਛ ਵੀ ਸਮਝਾਉਣ ਵਾਲਾ ਹੈ ਨੀਗਾ, ਮੈਂ ਤੁਹਾਨੂੰ ਸਿਰਫ ਇੱਕ ਵਾਰੀ ਦੱਸ ਦਿੰਦੀ ਹਾਂ, ਤੁਸੀਂ ਸਾਰੇ ਲਰਨ ਕਰਨਾ. ਹੁਣ ਜਿਹੜੇ ਪੁਆਇੰਟਸ ਨੇ ਗੌਰਮੈਂਟ ਨੇ ਜਿਹੜੇ ਪ੍ਰੋਜੈਕਟ ਸ਼ੁਰੂ ਕੀਤੇ ਨੇ ਉਹ ਸਾਰੇ ਨਾਮਸ ਨੇ. ਇਹ ਨਾਮ ਤਾਂ ਸਮਝਾਉਣ ਦੀ ਜ਼ਰੂਰਤ ਹੈ ਨਹੀਂ, ਇਹ ਤੁਹਾਨੂੰ ਖੁਦ ਯਾਦ ਕਰਨੇ ਪੈਣਗੇ, ਸਾਰੇ ਯਾਦ ਕਰ ਲੈਣੇ ਆ. ਸਿਰ ਸਰਵ ਜਨਤੀ ਗ੍ਰਾਮ ਸਵਰਾਜ ਯੋਜਨਾ, ਠੀਕ ਹੈ, ਸੰਪੂਰਨ ਗ੍ਰਾਮ ਰੁਜ਼ਗਾਰ ਯੋਜਨਾ, ਪ੍ਰਧਾਨ ਮੰਤਰੀ ਗ੍ਰਾਮੀਣ ਯੋਜਨਾ ਅਤੇ ਸਵਰਨ ਜਯੰਤੀ ਸ਼ਹਿਰੀ ਰੁਜ਼ਗਾਰ ਯੋਜਨਾ, ਮਤਲਬ ਕਿ ਸਾਰੇ ਨਾਮਸ ਨੇ. ਹੁਣ ਚਾਹੇ ਮੈਂ ਬੋਲਦਾ ਚਾਹੇ ਤੁਸੀਂ ਆਪਣੇ ਆਪ ਖੁਦ ਰੀਡ ਕਰ ਲਓ. ਤੁਸੀਂ ਖੁਦ ਰੀਡ ਕਰ ਸਕਦੇ ਹੋ, ਜਿਵੇਂ ਮਿਨੀਮਮ ਨੀਡਸ ਪ੍ਰੋਗਰਾਮ, 20-point ਪ੍ਰੋਗਰਾਮ, ਨੈਸ਼ਨਲ ਸੋਸ਼ਲ ਅਸਿਸਟੈਂਟ ਪ੍ਰੋਗਰਾਮ, ਪ੍ਰਾਈਮ ਮਿਨਿਸਟਰ ਰੁਜ਼ਗਾਰ ਯੋਜਨਾ, ਕੋਟਜ ਐਂਡ ਸਮਾਲ ਸਕੇਲ ਇੰਡਸਟਰੀਜ਼, ਠੀਕ ਹੈ, ਐਂਟੀਓਦਿਆ ਐਨ ਆਵ ਯੋਜਨਾ, ਵਾਲਮੀਕੀ ਅੰਬੇਦਕਰ ਆਵਾਸ ਯੋਜਨਾ. ਗੌਰਮੈਂਟ ਦੁਆਰਾ ਇਹ 12 ਜਿਹੜੇ ਹੈਗੇ ਨੇ ਸਟੈਪਸ ਦੀ ਯੋਜਨਾਵਾਂ ਸੀ ਜਿਹੜੀਆਂ ਕਿ ਸਟਾਰਟ ਕੀਤੀਆਂ ਗਈਆਂ ਸੀਗੀਆਂ ਪਾਵਰਟੀ ਨੂੰ ਰਿਮੂਵ ਕਰਨ ਦੇ ਲਈ. ਹੁਣ ਇਹ ਜਿਹੜੇ ਯੋਜਨਾਵਾਂ ਸ਼ੁਰੂ ਕੀਤੀਆਂ ਗਈਆਂ ਸੀ ਇਹ ਕੰਮ ਕਿਵੇਂ ਕਰਦੀਆਂ ਸੀਗੀਆਂ? ਜਿਹੜੀ ਸਰਵ ਜਯੰਤੀ ਗ੍ਰਾਮ ਸਵਰਾਜ ਯੋਜਨਾ ਸੀਗੀ, ਹੁਣ ਦੇਖੋ ਇਹ ਤੁਸੀਂ ਯਾਦ ਕਰਨਾ, ਇਹਦੇ ਅੰਡਰ ਕੀ ਆ ਜਾਏਗਾ? ਇਹ ਗੌਰਮੈਂਟ ਦੇ ਇਹਦੇ ਅੰਡਰ ਕੀ ਆ ਗਿਆ ਸੀ? ਲਾਰਜ ਨੰਬਰ ਆਫ ਸਮਾਲ ਐਂਟਰਪ੍ਰਾਈਜ਼ ਵਾਸ ਸਟੈਬਲਿਸ਼ ਇਨ ਰੂਰਲ ਏਰੀਆ ਦੇ ਵਿੱਚ. ਇਹ ਪ੍ਰੋਗਰਾਮ ਦੇ ਅੰਡਰ ਕੀ ਆ ਗਿਆ ਸੀਗਾ ਕਿ ਕਾਫੀ ਮਾਤਰਾ ਦੇ ਵਿੱਚ ਛੋਟੇ ਛੋਟੇ ਐਂਟਰਪ੍ਰਾਈਜ਼ ਸੀ ਉਹ ਕਿਸੇ ਸਟੈਬਲਿਸ਼ ਕੀਤੇ ਸੀ ਇਨ ਰੂਰਲ ਏਰੀਆ ਦੇ ਵਿੱਚ. ਦੀਜ਼ ਇੰਟਰਪ੍ਰਾਈਜ਼ ਵਾਰ ਔਰਗਨਾਈਜ਼ ਔਨ ਇੰਡੀਵਿਜੁਅਲ ਇੰਟਰਪ੍ਰਾਈਜ਼ ਐਜ਼ ਵੈਲ ਐਜ਼ ਕੋਲੈਕਟਿਵ ਬੇਸਿਸ ਐਜ਼ ਸੈਲਫ ਹੈਲਪ ਗਰੁੱਪ. ਤਾਂ ਇਹਦੇ ਵਿੱਚ ਕੀ ਔਰਗਨਾਈਜ਼ ਕੀਤਾ ਗਿਆ ਸੀਗਾ? ਸੈਲਫ ਹੈਲਪ ਸਰਵਿਸ. ਦੀ ਪੂਅਰ ਪੀਪਲਸ ਨੂੰ ਸਬਸਿਡੀ ਦਿੱਤੀ ਗਈ ਸੀ 30%. ਅਤੇ ਐਕਸਪੈਂਡੀਚਰ ਸੀਗਾ ਇਹਦੇ ਵਿੱਚ ਸੈਂਟਰਲ ਅਤੇ ਸਟੇਟ ਦਾ ਐਕਸਪੈਂਡੀਚਰ ਕਿੰਨਾ ਸੀਗਾ? ਸੈਂਟਰਲ ਗੌਰਮੈਂਟ ਦਾ ਜਿਹੜਾ ਖਰਚ ਸੀ 75 ਸੀ, ਅਤੇ ਸਟੇਟ ਗੌਰਮੈਂਟ ਕਿੰਨਾ ਐਕਸਪੈਂਡੀਚਰ ਕਰੀ ਸੀ? 25. ਇਹ ਤੁਸੀਂ ਲਰਨ ਕਰਨਾ, ਜਿੰਨਾ ਕੁ ਤੁਹਾਡੇ ਤੋਂ ਲਰਨ ਹੋਏਗਾ ਕਰ ਲੈਣਾ. ਮੈਂ ਪੁਆਇੰਟ ਸਾਰੇ ਯਾਦ ਕਰ ਲੈਣੇ, ਜਿੰਨੇ ਵੀ ਹੈਗੇ ਸੀ ਯੋਜਨਾ ਸ਼ੁਰੂ ਕੀਤੇ ਗਏ ਸੀ ਉਹਦੇ ਅੰਡਰ ਤੁਸੀਂ ਕੰਮ ਕਰ ਲੈਣੇ ਸ਼ੁਰੂ. ਸਰਪੂਰਨਾ ਗ੍ਰਾਮ ਰੁਜ਼ਗਾਰ ਯੋਜਨਾ, ਇਹਦੇ ਅੰਡਰ ਕੀ ਆ ਗਿਆ ਸੀ? ਇਹਦੇ 'ਤੇ ਕਿਹਦੇ 'ਤੇ ਫੋਕਸ ਦਿੱਤਾ ਗਿਆ ਸੀਗਾ? ਇੰਪਲਾਇਮੈਂਟ ਓਪਰਚੁਨਿਟੀ ਪ੍ਰੋਵਾਈਡ ਕੀਤੀ ਗਈ ਸੀਗੀ, ਫੋਕਸ ਔਨ ਸੋਸ਼ਲ ਇਕਨੋਮਿਕ ਡਿਵੈਲਪਮੈਂਟ ਕੀਤੀ ਗਈ ਸੀ ਇਨ ਰੂਰਲ ਏਰੀਆ ਦੇ ਵਿੱਚ, ਅਤੇ ਕ੍ਰੀਏਟ 100 crore ਮੈਨ ਡੇ ਫੋਰ ਲੇਬਰ. ਠੀਕ ਹੈ, ਅੱਗੇ ਪ੍ਰਧਾਨ ਮੰਤਰੀ ਜਿਹੜੀ ਹੈਗੀ ਸੀ ਯੋਜਨਾ ਉਹਦੇ ਅੰਡਰ ਕੀ ਆ ਗਿਆ ਸੀਗਾ? ਕਿ ਇਹਦੇ ਵਿੱਚ ਹੈਲਥ, ਪ੍ਰਾਇਮਰੀ ਐਜੂਕੇਸ਼ਨ, ਡਰਿੰਕਿੰਗ ਵਾਟਰ, ਹਾਊਸਿੰਗ ਐਂਡ ਰੋਡ, ਇਹ 5 ਜਿਹੜੇ ਹੈਗੇ ਸੀ ਇੰਪੋਰਟੈਂਟਸ ਏਰੀਆਸ ਨੂੰ ਕੀ ਸੀਗੇ ਰੂਰਲ ਏਰੀਆ ਵਿੱਚ ਇਹਨਾਂ ਦੀ ਕੀ ਹੈ ਡਿਵੈਲਪਮੈਂਟ ਕੀਤੀ ਗਈ ਸੀਗੀ. ਅਤੇ ਇਹਦੇ ਵਿੱਚ ਕੀ 3 ਪ੍ਰੋਜੈਕਟ ਇਹਦੇ ਵਿੱਚ ਇੰਕਲੂਡ ਕੀਤੇ ਗਏ ਸੀਗੇ? ਪ੍ਰਧਾਨ ਮੰਤਰੀ ਗ੍ਰਾਮ ਸੜਕ ਯੋਜਨਾ, ਪ੍ਰਧਾਨ ਮੰਤਰੀ ਗ੍ਰਾਮ ਆਵਾਸ ਯੋਜਨਾ, ਪ੍ਰਧਾਨ ਮੰਤਰੀ ਗ੍ਰਾਮੀਣ ਡਰਿੰਕਿੰਗ ਵਾਟਰ ਯੋਜਨਾ. ਇਹ 3 ਪ੍ਰੋਜੈਕਟ ਇਹਦੇ ਅੰਡਰ ਕੀ ਸੀ? ਸਟਾਰਟ ਕੀਤੇ ਗਏ ਸੀਗੇ. ਅੱਗੇ ਸਵਰਨ ਜਯੰਤੀ ਸ਼ਹਿਰੀ ਰੁਜ਼ਗਾਰ ਯੋਜਨਾ, ਇਹਦੇ 'ਚ ਕੀ ਕੀਤਾ ਸੀ ਗੌਰਮੈਂਟ ਨੇ? ਕੀ ਪ੍ਰੋਗਰਾਮ ਚਲਾਏ ਸੀਗੇ? ਅਰਬਨ ਸੈਲਫ ਇੰਪਲਾਇਮੈਂਟ ਪ੍ਰੋਗਰਾਮ, ਅਰਬਨ ਵੇਜ਼ ਇੰਪਲਾਇਮੈਂਟ ਪ੍ਰੋਗਰਾਮ. ਬਸ ਇਹ ਦੇਖੋ, ਸਮਝਾਉਣ ਲਈ ਕੋਈ ਗੱਲ ਹੀ ਨਹੀਂ ਹੈਗੀ. ਗੌਰਮੈਂਟ ਨੇ ਪ੍ਰੋਗਰਾਮ ਸਟਾਰਟ ਕੀਤੇ ਸੀ, ਇਹ ਤੁਸੀਂ ਸਾਰੇ ਐਜ਼ ਇਟ ਐਵੇਂ ਦੇ ਵੀ ਲਰਨ ਕਰਨੇ ਆ. ਠੀਕ ਹੈ, ਅੱਗੇ ਆ ਗਈ ਸੀਗੀ ਮਹਾਤਮਾ ਗਾਂਧੀ ਨੈਸ਼ਨਲ ਰੂਰਲ ਇੰਪਲਾਇਮੈਂਟ ਗਰੰਟੀ ਸਕੀਮ. ਇਹਦੇ ਵਿੱਚ ਕੀ ਆ ਗਿਆ ਸੀ ਕਿ 1 ਹੈਜ਼ ਟੂ ਰੀਚ 3 ਟੂ ਗੈਟ ਵਰਕ. ਇੰਪਲਾਇਮੈਂਟ ਪ੍ਰੋਗਰਾਮ ਇਜ਼ ਬੀਂਗ ਲਾਂਚ ਕੀਤੇ ਗਏ ਸੀ ਰੂਰਲ ਏਰੀਆ ਦੇ ਵਿੱਚ, ਪਿੰਡਾਂ ਦੇ ਵਿੱਚ ਸ਼ੁਰੂ ਕੀਤੇ ਗਏ ਸੀਗੇ, ਅਤੇ ਔਫਰਡ ਵਰਕ ਫੋਰ ਮਿਨੀਮਮ ਪੀਰੀਅਡ ਆਫ 100 ਡੇਜ਼. ਕੀ ਸੀਗਾ ਕਿ ਜਿਹੜੀ ਹੈਗੀ ਹੈ ਵੇਜ ਰੇਟ 'ਤੇ ਆਲ ਦੋਜ਼ ਹੂ ਆਰ ਵਿਲਿੰਗ ਟੂ ਵਰਕ ਐਟ ਦਾ ਮਿਨੀਮਮ ਵੇਜ, ਜਿਹੜਾ ਘੱਟ ਤੋਂ ਘੱਟ ਵੇਜ ਰੇਟ 'ਤੇ ਕੰਮ ਕਰਨ ਨੂੰ ਤਿਆਰ ਹੈ ਉਹਨਾਂ ਨੂੰ ਕੰਮ ਕੀ ਹੈ ਔਫਰਡ ਕਰਨਾ ਮਿਨੀਮਮ 100 ਡੇ ਲਈ. ਮਿਨੀਮਮ ਨੀਡ ਪ੍ਰੋਗਰਾਮ ਸਟਾਰਟ ਕੀਤੇ ਗਏ ਸੀ, ਇਹਦੇ ਵਿੱਚ ਕਹਿੰਦੇ 'ਤੇ ਫੋਕਸ ਕੀਤਾ ਗਿਆ ਸੀਗਾ? ਪ੍ਰਾਇਮਰੀ ਐਜੂਕੇਸ਼ਨ 'ਤੇ, ਅਡਲਟ ਐਜੂਕੇਸ਼ਨ 'ਤੇ, ਰੂਰਲ ਹੈਲਥ, ਰੂਰਲ ਰੋਡ, ਠੀਕ ਹੈ, ਅਤੇ ਇੰਪਰੂਵਮੈਂਟ ਆਫ ਅਰਬਨ ਸਲਮਸ, ਰੂਰਲ ਹਾਊਸਿੰਗ. ਠੀਕ ਹੈ, ਵੀ ਪਿੰਡਾਂ ਦੇ ਵਿੱਚ ਕੀ ਹੈ ਐਜੂਕੇਸ਼ਨ 'ਤੇ, ਹੈਲਥ 'ਤੇ, ਰੋਡ 'ਤੇ ਉਹਨਾਂ ਦੀ ਇੰਪਰੂਵਮੈਂਟ ਕੀਤੀ ਗਈ ਸੀ. ਅਤੇ ਇਹਦੇ ਵਿੱਚ ਇੰਪਰੂਵ ਕੀਤਾ ਗਿਆ ਸੀ ਸਟੇਟ ਆਫ ਇੰਪਰੂਵਾਈਜ਼ਡ. ਇਹਦੇ 'ਚ ਸਾਰਾ ਤੁਹਾਨੂੰ ਯਾਦ ਕਰਨਾ ਪਊਗਾ. ਅੱਗੇ 20-point ਪ੍ਰੋਗਰਾਮ ਆ ਗਿਆ, 7th ਪੁਆਇੰਟ. ਇਹਦੇ ਵਿੱਚ 20 ਪ੍ਰੋਗਰਾਮਸ ਨੇ, ਇਹ ਤੁਹਾਨੂੰ ਸਾਰੇ ਯਾਦ ਕਰਨੇ ਪੈਣਗੇ. ਕੋਈ ਵੀ ਪੁਆਇੰਟ ਦੇਖੋ ਸਮਝਾਉਣ ਵਾਲਾ ਹੈ ਨੀਗਾ, ਸਾਰੇ ਤੁਸੀਂ ਲਰਨ ਕਰ ਲੈਣੇ ਹੈ. ਇਨਕਰੀਜ਼ ਇਨ ਇਰੀਗੇਸ਼ਨ ਕਪੈਸਿਟੀ ਇਨਕਰੀਜ਼ ਕੀਤੀ ਗਈ ਸੀਗੀ, ਇਨਕਰੀਜ਼ ਪ੍ਰੋਡਕਸ਼ਨ ਪਲਸ ਐਂਡ ਆਇਲ ਸੀਡ ਦੀ ਪ੍ਰੋਡਕਸ਼ਨ ਇਨਕਰੀਜ਼ ਕੀਤੀ ਗਈ ਸੀਗੀ, ਐਕਸਪੈਂਸ਼ਨ ਆਫ ਇੰਟੀਗ੍ਰੇਟਡ ਰੂਰਲ ਡਿਵੈਲਪਮੈਂਟ ਪ੍ਰੋਗਰਾਮ ਐਂਡ ਨੈਸ਼ਨਲ ਰੂਰਲ ਡਿਵੈਲਪਮੈਂਟ ਪ੍ਰੋਗਰਾਮ, ਫੈਕਸੇਸ਼ਨ ਆਫ ਸੀਲਿੰਗ ਔਨ ਹੈ ਲੈਂਡ ਹੋਲਡਿੰਗ. ਜਿਹੜੀ ਲੈਂਡ ਹੋਲਡਿੰਗ ਦੀ ਜਿਹੜੀ ਸੀਲਿੰਗ ਸੀ ਉਹਨੂੰ ਫਿਕਸ ਕੀਤਾ ਗਿਆ ਸੀ ਕਿ ਇੱਕ ਲੇਬਰ ਦੇ ਕੋਲ ਜਾਂ ਇੱਕ ਕਿਸਾਨ ਦੇ ਕੋਲ ਕਿੰਨੀ ਲੇਬਰ ਹੋਣੀ ਚਾਹੀਦੀ ਹੈ. ਠੀਕ ਹੈ, ਲੈਂਡ ਹੋਲਡਿੰਗ ਤੁਹਾਨੂੰ ਪਹਿਲਾਂ ਸਮਝਾਇਆ ਹੋਇਆ ਮੈਂ. ਮਿਨੀਮਮ ਵੇਜ਼ ਟੂ ਐਗਰੀਕਲਚਰ ਵਰਕਰਸ ਦੀ ਮਿਨੀਮਮ ਵੇਜ ਰੇਟ ਫਿਕਸ ਕੀਤੀ ਗਈ ਸੀਗੀ. ਠੀਕ ਹੈ, ਰੀਹੈਬਿਟੇਸ਼ਨ ਆਫ ਬਾਉਂਡਨ ਲੇਬਰ, ਐਕਸਪੈਂਸ਼ਨ ਆਫ ਸ਼ਡਿਊਲ ਕਾਸਟ ਐਂਡ ਸ਼ਡਿਊਲ ਟ੍ਰਾਈਬ ਪ੍ਰੋਗਰਾਮ ਸਟਾਰਟ ਕੀਤੇ ਗਏ ਸੀਗੇ, ਡਰਿੰਕਿੰਗ ਵਾਟਰ, ਪ੍ਰੋਵੀਜ਼ਨ ਆਫ ਹਾਊਸਿੰਗ ਇਨ ਰੂਰਲ ਏਰੀਆ ਦੇ ਵਿੱਚ, ਰੂਰਲ ਏਰੀਆ ਪਿੰਡਾਂ ਦੇ ਵਿੱਚ ਲੋਕਾਂ ਨੂੰ ਕੀ ਹਾਊਸ ਪ੍ਰੋਵਾਈਡ ਕੀਤੇ ਗਏ ਸੀਗੇ, ਇੰਪਰੂਵਮੈਂਟ ਆਫ ਸੈਲਫ ਸਲਮ ਏਰੀਆ, ਡਿਵੈਲਪਮੈਂਟ ਆਫ ਪਾਵਰ ਕਪੈਸਿਟੀ, ਪਾਵਰ ਮਤਲਬ ਬਿਜਲੀ, ਡਿਵੈਲਪਮੈਂਟ ਆਫ ਫੋਰੈਸਟ ਐਂਡ ਗੋਬਰ ਗੈਂਸ,
फैमिली प्लानिंग, सैटिंग अप ऑफ प्राइमरी हेल्थ सेंटर, वेलफेयर प्रोग्राम फॉर वोमेन एंड चिल्ड्रन दे लिए, चिल्ड्रन से बच्चों लिए औरतों के लिए क्या वेलफेयर प्रोग्राम स्टार्ट किए गए थे, प्राइमरी एजुकेशन फॉर चिल्ड्रन बिटवीन 6 to 14 जो 6 to 14 ईयरस में आ जाते हैं उन्होंने लिए प्राइमरी एजुकेशन स्टार्ट की सी, एक्सपेंशन ऑफ पैबलिक डिस्ट्रीब्यूशन सिस्टम एंड फेयर प्राइस शॉप कि जो प्राइस जो है कि कोई भी शॉपकीपर किसी तो भी वध प्राइस ना लै सके फेयर प्राइस प्रोग्राम स्टार्ट किए थे, सिंपल इंडस्ट्रियल पॉलिसीज, चैकिंग ऑफ जनरेशन ऑफ ब्लैक मनी, ब्लैक मनी नू की रिमूव करना, ब्लैक मनी चैक करना कि कोई ब्लैक मनी मार्केट तो नहीं विच काम तो नहीं कर रहा, एफिशिएंट मैनेजमेंट ऑफ पब्लिक सैक्टर इंडस्ट्रियल यूनिट्स। ठीक है, उस तो बाद नैशनल स्कीम असिस्टेंट प्रोग्राम स्टार्ट किए गए थे, इन किसी ओल्ड एज पेंशन स्कीम चलाई गई थी, नैशनल फैमिली बेनीफिट स्कीम शुरू की गई, तो नैशनल मैनेटिलिटी बेनीफिट स्कीम स्टार्ट की गई। अगे आ गया प्राइम मिनिस्टर रोजगार योजना, इनके अंडर की आ गया सीगा कि टिल 2004 एज मैनी एज 30 lakh परसनस गैट गॉट इंप्लायमेंट अंडर द स्कीम, इस स्कीम के अंडर 30 lakh परसनस की सी इंप्लायमेंट के काम पा सके। कॉटेज एंड स्मॉल स्केल इंडस्ट्रीज, इन की आ गया सीगा स्मॉल ते स्केल स्मॉल एंड कॉटेज इंडस्ट्रीज डिवेलपमेंट की खास ध्यान दिता गया सी, दस्या होया कि 382 lakh परसनस वाज इंप्लायड इन दीज इंडस्ट्रीज, इस इंडस्ट्री के थ्रू 382 परसनस की उन्होंने की काम मिले सी लैक। अगे क्या गया एंटीयोदया एन आप योजना शुरू की गई सी, इन की आ गया सीगा कि सबसिडीज रेट किन्ना सीगा 2 rupees पर के जी फॉर वीट एंड 3 पर के जी फॉर राइस टू द पुअर फैमिली, कि पुअर फैमिलीज़ नू किन्नी सबसिडीज की सी एट ए हाईली सबसिडी रेट इन्ना सीगा। ठीक है, वीट ते किन्ना सी 2 ते राइस ते किन्ना सी 3 के जी पुअर फैमिलीज़ दे लई। ड्यूरिंग 2003 और अंडर दिस स्कीम 42 lakh टन ऑफ फूड ग्रेन वाज डिस्ट्रीब्यूट 2 crore फैमिलीज़, 2 crore फैमिलीज़ के 42 lakh टन से फूड ग्रीन की सी डिस्ट्रीब्यूट किया गया सी, ये कड़ी योजना के अंडर आ गया सी AAY, ये तुसी याद करने कि कड़ी योजना के अंडर की आएगा। ठीक है, उस तो बाद लास्ट योजना वाल्मीकि अंबेदकर आवास योजना, इन्दे विच की आ गया सी दी एक्सपेंडिचर ऑन दिस योजना इज अंडरटेकन बाय द सेंटर एंड स्टेट, सेंटर ते स्टेट गवर्नमेंट दोवां ने 50-50% की खर्च किया सीगा, ते अप टू 2004 दे विच 4.5 lakh हाउस हैव बीन कंस्ट्रक्टेड, ते किन्ने हाउस कंस्ट्रक्टेड किए गए सी इस योजना के अंडर 4.5 lakh। ये सारे योजनावां ने जो तुसीं लर्न करनियां ने, ते सारे योजनावां दस्सियां गईयां ने कदों बनाईयां गईयां सीगियां, आ देखो जिवें की आ गया ये योजना कदों बनी सी December 2000 दे विच, जिवें नैशनल सोशल असिस्टेंट प्रोग्राम कदों स्टार्ट किया गया सीगा 1995-96 दे विच। ठीक है, तो जी जिमें भी है तुम्हें सारे याद करने पेंगे कि कड़े प्रोग्राम कदों चलाए गए थे, पेपर के किसी भी रिलेटेड कोई क्वेश्चन पूछ सकते हैं MCQ के लोंग क्वेश्चन क्वेश्चन आ सकता है वह कि मैज अंडरटेकन गवर्नमेंट टू रिमूव पावर्टी, ये तुम्हें सारे क्वेश्चन की है पॉइंट्स है लर्न करने हैं, इन किसी भी पॉइंट कुछ भी समझा वाला है नहीं, तुम्हें ये एज इट एवें याद ही करने पैणगे, याद करने वाला समझाने वाला कोई भी टॉपिक होंगे तो मैं तुम्हें समझा दी, पर कुछ भी समझाने वाला है नहींगा, तुम्हें 12 of 12 के जो प्रोग्राम गवर्नमेंट वालों स्टार्ट किए गए थे पॉवर्टी ने रिमूव करने के लिए, ये सारे लर्न करनी है। क्लीयर, जो किसी को कोई डाउट हो तो पूछ लियो, अदरवाइज कुछ भी है नहीं डाउट वाली भी गल, तो इंदा चैप्टर की हो गया खत्म हो गया, कल आप न्यू चैप्टर स्टार्ट करा। ओके, थैंक यू।